Hello everyone. In this video, we will continue our chapter number 15 or environment of class 10th. ਇਹਦੇ already ਆਪਾਂ topic 15.1.1 ਤੱਕ complete ਕਰ ਚੁੱਕੇ ਸੀ. Half topic ਆਪਾਂ ਅੱਗੇ continue ਕਰਦੇ ਹਾਂ. The green plants in a terrestrial ecosystem capture about 1% of the energy of sunlight that falls on their leaves and convert into food energy. ਇਹਦੇ ਵਿੱਚ ਗੱਲ ਕਹਿੰਦੇ ਪਏ ਅਗਰ ਪਲਾਂਟਸ ਦੇ ਉੱਪਰ 100% એનર્ਜੀ ਉਹਨਾਂ ਦੇ ਉੱਪਰ ਫਾਲ ਬੈਕ ਹੁੰਦੀ ਪਈ ਫਾਲ ਹੁੰਦੀ ਪਈ ਹੈ ਬਟ 1% એનર્ਜੀ ਹੀ ਉਹ ਯੂਜ਼ ਕਰਦੇ ਪਏ ਆ ਉਹਨੂੰ ਖਾਣਾ ਬਣਾਉਣ ਦੇ ਲਈ ਵੈਨ ਗ੍ਰੀਨ ਪਲਾਂਟਸ ਆਰ ਈਟਨ ਬਾਈ ਦੀ ਪ੍ਰਾਇਮਰੀ ਕੰਜ਼ਿਊਮਰਸ ਅ ਗ੍ਰੇਟ ਡੀਲ ਆਫ એનર્ਜੀ ਇਜ਼ ਲੋਸਟ ਐਜ਼ ਅ ਹੀਟ ਟੂ ਦੀ ਇਨਵਾਇਰਮੈਂਟ ਸਮ ਅਮਾਊਂਟ ਗੋਜ਼ ਟੂ ਦੀ digestion and in doing work rest of towards the growth and reproduction. Rest of doing in work towards the reproduction. An average of 10% of the food eaten is turned into its own body made available for the next level of consumers. ਇਹਦੇ ਵਿੱਚ ਉਹ ਕਹਿੰਦੇ ਪਏ ਕਿ ਜਿਹੜੇ 10% એનર્ਜੀ ਹੀ ਉਹ ਵੀ ਯੂਜ਼ ਕਰਦੇ ਪਏ ਆਪਣੀ ਬੋਡੀ ਦੇ ਲਈ ਬਾਕੀ ਜਿਹੜੀ એનર્ਜੀ ਹੁੰਦੀ ਉਹ ਲੋਸਟ ਹੀ ਹੋ ਜਾਂਦੀ এনवायरमेंट ਦੇ ਵਿੱਚ ਕੁਝ ਐਕਟੀਵਿਟੀਜ਼ ਪਰਫਾਰਮ ਕਰਨ ਦੇ ਵਿੱਚ ਜਾਂ ਆਪਣੀ ਬੋਡੀ ਨੂੰ ਮੇਨਟੇਨ ਤੇ ਕਰਨ ਦੇ ਵਿੱਚ ਠੀਕ ਹੈ therefore 10% can be taken as an average value for the amount of organic matter that is present at each step and reaches the next level of consumers. ਇਹਦੇ ਵਿੱਚ ਉਹੀ ਗੱਲ ਕੀਤੀ ਉਹਨਾਂ ਨੇ ਕਿ ਹਰੇਕ ਲੈਵਲ ਦੇ ਉੱਪਰ 10% એનર્ਜੀ ਹੀ ਅਵੇਲੇਬਲ ਹੁੰਦੀ ਹੈ ਠੀਕ ਹੈ ਪਹਿਲੇ ਤੇ 1% ਸੀ ਨੈਕਸਟ ਤੇ 10% ਉਹ 1% ਦੀ 10% ਠੀਕ ਹੈ ਦੈਨ ਅੱਗੇ ਉਹਦਾ ਵੀ 10% ਦੇ ਆਪਾਂ ਦੇਖ ਸਕਦੇ ਹਾਂ ਕਿ ਕਿੱਦਾਂ ਕਿੱਦਾਂ ਅਲੱਗ-ਅਲੱਗ ਲੈਵਲ ਦੇ ਉੱਪਰ ਆਪਣੀ એનર્ਜੀ ਜਿਹੜੀ ਘਟਦੀ ਜਾਂਦੀ ਪਈ ਹੈ ਪ੍ਰੋਡਿਊਸਰਸ ਤੋਂ ਸਭ ਤੋਂ ਜ਼ਿਆਦਾ ਸੀ ਪ੍ਰਾਇਮਰੀ ਕੰਜ਼ਿਊਮਰਸ ਤੋਂ ਘੱਟ ਸੈਕੰਡਰੀ ਤੋਂ ਘੱਟ ਐਂਡ ਟਰਸ਼ੀਅਲ ਤੋਂ ਘੱਟ. Since so little energy is available for the next level of consumer, food chain is generally consist of a 3 or 4 steps. The loss of energy at each step is so great that very little unusable energy remains after the four tropic levels. ਆਪਾਂ ਦੇਖ ਸਕਦੇ ਕਿ ਇਹ four tropic levels ਹੀ ਆਪਣੇ ਕੋਲ ਕਿਉਂ ਹੁੰਦੇ ਕਿਉਂਕਿ energy loss ਬਹੁਤ ਜ਼ਿਆਦਾ ਹੈ ਆਪਣੇ ਕੋਲ ਠੀਕ ਹੈ ਜਿੱਦਾਂ ਜਿੱਦਾਂ ਆਪਾਂ ਉੱਪਰ ਜਾਈ ਜਾਂਦੇ ਪਏ terrestrial consumers ਤੱਕ ਉਦਾਂ ਉਦਾਂ ਆਪਣੀ energy ਘਟੀ ਜਾਂਦੀ ਪਈ ਹੈ things ਤੋਂ. They are generally a great number of individual at the lower tropic level of an ecosystem. The greatest number is one of the producers. ਠੀਕ ਹੈ ਹੁਣ ਆਪਾਂ ਨੂੰ ਪਤਾ ਕਿ ਸਭ ਤੋਂ ਜ਼ਿਆਦਾ producers ਆਪਣੇ ਕੋਲ ਸਭ ਤੋਂ ਜ਼ਿਆਦਾ ਆਰਗੇਨਿਜ਼ਮਸ ਆਪਣੇ ਕੋਲ ਪ੍ਰੋਡਿਊਸਰਸ ਦੇ ਵਿੱਚ ਹੀ ਹੋਣਗੇ ਜਿੱਦਾਂ ਜਿੱਦਾਂ ਆਪਾਂ ਉੱਪਰ ਜਾਈ ਜਾਵਾਂਗੇ ਪ੍ਰਾਇਮਰੀ ਕੰਜ਼ਿਊਮਰਸ ਸੈਕੰਡਰੀ ਕੰਜ਼ਿਊਮਰਸ ਐਂਡ ਟਰਸ਼ਰੀ ਕੰਜ਼ਿਊਮਰਸ ਤੇ ਉਦਾਂ ਆਪਣੀ ਜਿਹੜੀ ਇੰਡੀਵਿਜੂਅਲਸ ਹੈ ਉਹ ਵੀ ਘਟੀ ਜਾਣੇ ਆਪਣੇ ਕੋਲ ਠੀਕ ਹੈ the length and the complexity of the food chains vary greatly. Each organism is generally eaten by 2 or more other kinds of organisms which in turn eaten by several other organisms. So instead of straight line food chain, the relationship can be shown in the series of branching is called the food web. ਇਦਾਂ ਆਪਣੇ ਕੋਲ food web ਬਣੀ ਹੋਈ ਹੈ ਦੇਖੋ ਇਹਦੇ ਵਿੱਚ ਕਿੱਦਾਂ ਸਿੰਪਲ ਕਹਿ ਸਕਦੇ ਆਪਾਂ ਕਿ ਪਹਿਲਾਂ ਆਪਣੇ ਤੋਂ ਪਲਾਂਟਸ ਇਨਸੈਕਟਸ ਨੂੰ ਖਾਂਦੇ ਪਏ ਇਨਸੈਕਟਸ ਫਿਸ਼ ਤੋਂ ਆਪਾਂ ਸਵੈਨ ਚਲੇ ਗਏ ਸਵੈਨ ਬਾਚੋ ਟਾਈਗਰਸ ਤੋਂ ਠੀਕ ਹੈ ਇਦਾਂ ਘੁੰਮ ਕੇ ਸਾਰੇ ਟਰੇਸ਼ੀਅਲ ਤੱਕ ਹੀ ਜਾਂਦੇ ਪਏ ਫਰੋਮ ਦੀ એનર્ਜੀ flow diagram the two things being clear firstly the flow of the energy is unidirectional ਠੀਕ ਹੈ ਹਰੇਕ ਡਾਇਰੈਕਸ਼ਨ ਦੇ ਵਿੱਚ ਜਾ ਸਕਦਾ ਆ. The energy that is captured by the autotrophic does not revert back to the solar input. The energy which is possessed to be herbivorous does not come back to the autotrophs. ਠੀਕ ਹੈ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜਾ ਇੱਕ ਵਾਰੀ ਉਹਨਾਂ ਨੇ ਸਨਲਾਈਟ ਯੂਜ਼ ਕਰ ਲਈ ਖਾਣਾ ਬਣਾਉਣ ਦੇ ਵਿੱਚ ਉਹ ਦੁਬਾਰਾ ਉਹ ਖਾਣੇ ਤੋਂ ਆਪਾਂ ਸਨਲਾਈਟ ਨਹੀਂ ਬਣਾ ਸਕਦੇ ਇਦਾਂ ਹੀ ਅਗਰ ਕਿਸੇ ਹਰਬੀਵੋਰਸ ਨੇ ਠੀਕ ਹੈ ਇੱਕ ਪਲਾਂਟਸ ਨੂੰ ਖਾ ਲਿਆ ਆ ਪਲਾਂਟ ਉਹ ਦੁਬਾਰਾ ਉਹਨੂੰ ਪਲਾਂਟ ਨੂੰ ਨਹੀਂ ਬਣਾ ਸਕਦੇ ਇਟ ਇਜ਼ ਮੂਵ ਪ੍ਰੋਗਰੈਸਿਵਲੀ ਥਰੂ ਦਾ ਵੇਰੀਅਸ ਟ੍ਰੋਪਿਕ ਲੈਵਲਸ ਇਟ ਇਜ਼ ਨੋ ਲੋਂਗਰ ਅਵੇਲੇਬਲ ਫॉर ਦੀ previous level ਠੀਕ ਹੈ ਉਹ ਪਿਛਲੀ ਲੈਵਲ ਲਈ ਆਪਾਂ ਯੂਜ਼ ਨਹੀਂ ਕਰ ਸਕਦੇ ਹਾਂ secondly the energy available at the each tropic level get diminished progressively due to the loss of energy at each level ਇਹਦੇ ਬਾਰੇ ਤੇ ਆਪਾਂ ਆਲਰੇਡੀ ਗੱਲ ਕਰ ਚੁੱਕੇ ਹਾਂ ਕਿ ਹਰੇਕ ਜਿੱਦਾਂ ਆਪਾਂ ਉੱਪਰ ਆਪਣੇ ਲੈਵਲ ਤੇ ਜਾਂਦੇ ਪਏ ਟਰਸ਼ੀਅਲ ਲੈਵਲ ਤੱਕ ਪਹੁੰਚਦੇ ਆ ਉਦਾਂ એનર્ਜੀ ਵੀ ਜਿਹੜੀ ਆਪਣੀ ਘਟਦੀ ਜਾਂਦੀ ਹੈ another interesting aspect of food chain is how unknowingly some harmful chemicals enter our bodies through the ਫੂਡ ਚੇਨ ਇਹ ਸਭ ਤੋਂ ਵੱਡਾ ਕੁਐਸਚਨ ਇਹੀ ਅਰਾਈਜ਼ ਹੁੰਦਾ ਹੈ ਸਭ ਤੋਂ ਵੱਡੀ ਪ੍ਰੋਬਲਮ ਫੂਡ ਵੈਬ ਦੇ ਵਿੱਚ ਇਹੀ ਹੈ ਕਿ ਆਪਣੇ ਕੋਲ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਆਪਣੇ ਬੋਡੀ ਦੇ ਵਿੱਚ ਕਿਹੜਾ ਕੈਮੀਕਲ ਕਿੱਥੋਂ ਜਾ ਚੁੱਕਾ ਹੈ ਹੁਣ ਲੈਟ ਅਸ ਸਪੋਜ਼ ਆਪਾਂ ਕਿਸੇ ਪਲਾਂਟਸ ਦੇ ਉੱਪਰ ਜਿੱਦਾਂ ਸਭ ਤੋਂ ਥੱਲੇ ਵਾਲੇ ਜਿਹੜੇ ਪਲਾਂਟਸ ਹੈ ਆਪਣੇ ਕੋਲ ਪ੍ਰੋਡਿਊਸਰਸ ਉਹਨਾਂ ਦੇ ਵਿੱਚ ਆਪਾਂ ਇਦਾਂ ਦਾ ਕੋਈ ਫਰਟੀਲਾਈਜ਼ਰ ਕੋਈ ਇਦਾਂ ਦੀ ਕੋਈ ਫਰਟੀਲਾਈਜ਼ਰ ਜਾਂ ਮੈਨਿਊਰ ਤੇ ਨਹੀਂ ਕਹਿ ਸਕਦੇ ਫਰਟੀਲਾਈਜ਼ਰ ਕਹਿ ਸਕਦੇ ਫਰਟੀਲਾਈਜ਼ਰ ਇਦਾਂ ਦਾ ਆਪਾਂ ਕੋਈ ਐਡ ਕਰ ਦਿੱਤਾ ਉਹਦੇ ਵਿੱਚ ਸੋ ਦੈਟ ਜਦੋਂ ਉਹ ਫਰਟੀਲਾਈਜ਼ਰਸ ਕਿਸੇ ਹੋਰ ਐਨੀਮਲ ਨੇ ਖਾਦਾ ਲੈਟ ਅਸ ਸਪੋਜ਼ ਰੈਬਿਟ ਨੇ ਖਾਦਾ ਰੈਬਿਟ ਨੂੰ ਕਿਸੇ ਹੋਰ ਐਨੀਮਲ ਨੇ ਖਾ ਲਿਆ ਠੀਕ ਹੈ ਜਾਂ ਆਪਾਂ ਛੋਟੀ ਜਿਹੀ ਐਗਜ਼ਾਮਪਲ ਲੈਂਦੇ ਆਪਾਂ ਕਿਸੇ ਪਲਾਂਟਸ ਦੇ ਵਿੱਚ ਠੀਕ ਹੈ ਕਣਕ ਦੇ ਵਿੱਚ ਲੈਟ ਅਸ ਸਪੋਜ਼ ਕੋਈ ਫਰਟੀਲਾਈਜ਼ਰ ਪਾਇਆ ਤੇ ਉਹ ਦਾਣੇ ਜਿਹੜੇ ਆਪਾਂ
ਚਿਕਨਸ ਨੂੰ ਪਾ ਦਿੱਤੇ, ਜਿਹੜੇ ਆਪਣੇ ਕੋਲ ਮੁਰਗੀਆਂ ਹੁੰਦੀਆਂ, ਤੇ ਉਹੀ ਮੁਰਗੀਆਂ ਦੁਬਾਰਾ ਜਦੋਂ ਇਨਸਾਨ ਖਾਂਦਾ ਹੈ, ਜਿਹੜਾ ਫਰਟੀਲਾਈਜ਼ਰ ਆਪਾਂ ਕਣਕ ਦੇ ਵਿੱਚ ਪਾਇਆ ਸੀ ਉਹ ਰਿਵਰਟ ਬੈਕ ਹੋ ਕੇ ਪਹਿਲਾਂ ਚਿਕਨ ਤੋਂ ਗਿਆ, ਚਿਕਨ ਤੋਂ ਬਾਅਦ ਵਿੱਚ ਉਹ ਫਿਰ ਇਨਸਾਨ ਦੇ ਵਿੱਚ ਆ ਚੁੱਕਾ। ਇੱਦਾਂ ਮਤਲਬ ਮੇਰੇ ਕਹਿਣ ਦਾ ਕਿ ਇਹ ਫੂਡ ਵੈਬ ਦੇ ਵਿੱਚ ਇਹ ਵੀ ਇੱਕ ਬੜੀ ਵੱਡੀ ਪ੍ਰੋਬਲਮ ਹੈ ਕਿ ਅਗਰ ਇੱਕ ਲੈਵਲ ਦੇ ਉੱਪਰ ਕੋਈ ਨਾ ਕੋਈ ਆਪਣੇ ਕੋਲ ਫਰਟੀਲਾਈਜ਼ਰ ਜਾਂ ਕੋਈ ਕੈਮੀਕਲ ਇੱਦਾਂ ਦਾ ਆ ਚੁੱਕਾ ਹੈ, ਉਹ ਦੁਬਾਰਾ ਕਿਸੇ ਹੋਰ ਫੂਡ ਵੈਬ ਦੇ ਰਾਹੀਂ ਕਿਸੇ ਹੋਰ ਐਨੀਮਲ ਦੇ ਵਿੱਚ ਜਾਣ ਦੀ ਬਹੁਤ ਜ਼ਿਆਦਾ ਸੰਭਾਵਨਾ ਹੁੰਦੀ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਪੋਸੀਬਿਲਿਟੀ ਹੁੰਦੀ ਹੈ। ਵਨ ਆਫ ਦੀ ਰੀਜ਼ਨ ਇਜ਼ ਯੂਜ਼ ਟੂ ਸੈਵਰਲ pesticides and other chemicals to protect our crops from disease pests. These chemicals are either washed out into the soil or into the water bodies. From the soil they are absorbed by the plants along with their water and minerals, from the water bodies these are taken by the aquatic animals. ਹੁਣ ਇਹੀ ਐਗਜ਼ਾਮਪਲ ਦਿੰਦੇ ਪਏ, ਪਲਾਂਟਸ ਨੂੰ ਆਪਾਂ ਪੈਸਟੀਸਾਈਡਸ ਜਾਂ ਕੈਮੀਕਲਸ ਲਗਾਈ ਦੇ ਕਿ ਉਹਨਾਂ ਨੂੰ ਕੀੜਾ ਨਾ ਲੱਗੇ, ਠੀਕ ਹੈ। ਉਹ ਜਿਹੜੇ ਕਿ ਪੈਸਟੀਸਾਈਡਸ ਹੁੰਦੇ ਕਈ ਵਾਰ ਕੀ ਕਰਦੇ, ਪਲਾਂਟਸ ਹੀ ਉਹਨਾਂ ਨੂੰ ਅਬਜ਼ੌਰਬ ਕਰ ਲੈਂਦੇ, ਜਾਂ ਉਹ ਪਾਣੀ ਦੇ ਨਾਲ ਰੁੜ ਕੇ ਸਿੱਧੇ ਤੁਹਾਡੇ ਕੋਲ ਸਮੁੰਦਰ ਦੇ ਵਿੱਚ ਚਲੇ ਜਾਂਦੇ। ਠੀਕ ਉਹੀ ਫਿਸ਼ ਕਈ ਵਾਰ ਆਪਾਂ ਪਰਸਨਸ ਖਾ ਲੈਂਦੇ ਆ ਜਾਂ ਬੰਦੇ ਖਾ ਲੈਂਦੇ, ਜਦੋਂ ਫਿਸ਼ ਨੂੰ ਉਦੋਂ ਪ੍ਰੋਬਲਮ ਹੁੰਦੀ ਹੈ, ਠੀਕ ਹੈ। ਇਹ ਜ਼ਰੂਰੀ ਨਹੀਂ ਹੈ ਕਿ ਨੌਨ ਵੈਜ ਵਾਲਿਆਂ ਨੂੰ ਹੀ ਪ੍ਰੋਬਲਮ ਹੁੰਦੀਆਂ, ਵੈਜ ਵਾਲਿਆਂ ਨੂੰ ਵੀ ਹੋ ਸਕਦੀਆਂ। ਲੈਟ ਸਪੋਜ਼ ਆਪਾਂ ਇੱਦਾਂ ਦੀ ਕਣਕ ਦੇ ਵਿੱਚ ਇੱਦਾਂ ਦੀ ਕੋਈ ਦਵਾਈ ਲਗਾਈ ਸੀ, ਜਿੰਨਾ ਕੀ ਹੋਇਆ ਆਪਾਂ ਦੁਬਾਰਾ ਉਹ ਕਣਕ ਖਾਧੀ ਤੇ ਉਹ ਪੈਸਟੀਸਾਈਡ ਆਪਣੇ ਅੰਦਰ ਵੀ ਜਾ ਚੁੱਕਾ ਹੈ, ਠੀਕ ਹੈ। This is one of the ways in which they enter the food chain, as the chemicals are not degradable, ਠੀਕ ਹੈ। ਕੈਮੀਕਲ ਜਲਦੀ ਡੀਗਰੇਡ ਨਹੀਂ ਕਰਦੇ ਹੁੰਦੇ ਆ, ਤੁਹਾਨੂੰ ਵੀ ਪਤਾ ਹੈ। these are accumulated progressively at each trophic level, ਜਿੱਦਾਂ ਜਿੱਦਾਂ ਇਹ ਉੱਪਰ ਉੱਪਰ ਵੱਧਦੇ ਜਾਂਦੇ ਉਦਾਂ ਉਦਾਂ ਇਹ ਇਕੱਠੇ ਹੋਈ ਜਾਂਦੇ ਪਏ ਆਪਣੀ ਬੋਡੀ ਦੇ ਵਿੱਚ। as human beings occupy the top level in the food chain, the maximum concentration of these chemicals get accumulated in our bodies, ਠੀਕ ਹੈ। ਸਭ ਤੋਂ ਉੱਪਰ ਆਪਾਂ ਹੈ, ਟੈਰੇਸ਼ੀਅਲ ਲੈਵਲ ਤੇ ਆਪਾਂ ਰਹਿੰਦੇ ਆ, ਇਸ ਕਰਕੇ ਸਭ ਤੋਂ ਜ਼ਿਆਦਾ ਚਾਂਸਿਸ ਹੁੰਦੇ ਆ ਕਿ ਆਪਾਂ ਨੂੰ ਹੀ ਪ੍ਰੋਬਲਮਸ ਹੋਣਗੀਆਂ ਨਾ ਪੈਸਟੀਸਾਈਡਸ ਦਾ। ਮੈਕਸਿਮਮ ਕੰਸਨਟ੍ਰੇਸ਼ਨ ਆਫ ਥੀਸ ਕੈਮੀਕਲਸ ਗੈਟ ਅਕਿਊਮੂਲੇਟਡ ਇਨ ਆਰ ਬੋਡੀਜ਼। ਦਾ ਫਿਨੋਮੀਨਾ ਇਜ਼ ਨੋਨ ਐਜ਼ ਦੀ ਬਾਇਓਲੋਜੀਕਲ ਮੈਗਨੀਫਿਕੇਸ਼ਨ, ਇਹਨੂੰ ਆਪਾਂ ਬਾਇਓਲੋਜੀਕਲ ਮੈਗਨੀਫਿਕੇਸ਼ਨ ਕਹੀਦਾ। ਦਿਸ ਇਜ਼ ਦੀ ਰੀਜ਼ਨ why our food grains such as wheat, rice, vegetable, fruits and even meat contain very amounts of pesticides residues, ਠੀਕ ਹੈ। ਇਸੇ ਰੀਜ਼ਨ ਕਰਕੇ ਆਪਣੇ ਜਿਹੜੇ ਚੌਲ ਹੁੰਦੇ ਆ, ਕਣਕ ਹੁੰਦੀ ਹੈ, ਇਹਨਾਂ ਦੇ ਵਿੱਚ ਕੋਈ ਨਾ ਕੋਈ ਪੈਸਟੀਸਾਈਡਸ ਦੇ ਰੈਜ਼ੀਡਿਊ ਰਹਿੰਦੇ ਹੁੰਦੇ ਆ। ਦੇ cannot always be removed by washing or other means, ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਇਹਨਾਂ ਨੂੰ ਸਾਫ਼ ਕਰਨ ਤੇ ਹੀ ਇਹਨਾਂ ਨੂੰ ਹਟਾ ਵਿੱਚੋਂ ਸਕਦੇ ਹਾਂ, ਠੀਕ ਹੈ। ਚਲੋ 15.2 ਹਾਊ ਡੂ ਆਵਰ ਐਕਟੀਵਿਟੀਜ਼ ਅਫੈਕਟ ਦੀ ਇਨਵਾਇਰਮੈਂਟ। ਹੁਣ ਜਿਹੜੀ ਆਪਾਂ ਐਕਟੀਵਿਟੀਜ਼ ਪਰਫਾਰਮ ਕਰਦੇ ਹਾਂ, ਇਹ ਇਨਵਾਇਰਮੈਂਟ ਨੂੰ ਕਿੱਦਾਂ ਇਫੈਕਟ ਕਰਦੀ ਪਈ ਹੈ। ਵੀ ਆਰ ਦਾ ਇੰਟੈਗਰਲ ਪਾਰਟ ਆਫ ਦੀ ਇਨਵਾਇਰਮੈਂਟ। ਆਪਾਂ ਨੂੰ ਪਤਾ ਕਿ ਆਪਾਂ ਇਨਵਾਇਰਮੈਂਟ ਦਾ ਇੱਕ ਬਹੁਤ important role play ਕਰਦੇ ਪਏ। changes in the environment affect us and other activities change the environment around us. We have already seen in the class 9th how activities pollute the environment. In this chapter we shall be looking at the two environmental problems in detail. This is the depletion of ozone layer and waste disposal, ਠੀਕ ਹੈ। ਇਹਦੇ ਵਿੱਚ ਆਪਾਂ ਦੋ ਮੇਜਰ ਪ੍ਰੋਬਲਮ ਬਾਰੇ ਹੀ ਗੱਲ ਕਰਾਂਗੇ, that was the depletion of ozone layer ਤੇ ਵੇਸਟ ਨੂੰ ਡਿਸਪੋਜ਼ਲ ਕਿੱਦਾਂ ਕਰੀਦਾ ਹੈ। ਹੁਣ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਐਗਜ਼ਾਮਪਲ ਹੈ, ਜਿੱਦਾਂ ਕਿ ਕਰੋਨਾ ਵਾਇਰਸ ਚੱਲਦਾ ਪਿਆ ਸੀ ਤੇ ਇਹਦੇ ਨਾਲ ਕੀ ਹੋਇਆ, ਗੱਡੀਆਂ ਵਗੈਰਾ ਆਪਾਂ ਯੂਜ਼ ਕਰਨੀਆਂ, ਇੰਡਸਟਰੀਜ਼ ਕੰਮ ਸਾਰੇ ਬੰਦ ਹੋ ਗਏ। ਇਹਦੇ ਨਾਲ ਪੋਲਿਊਸ਼ਨ ਲੈਵਲ ਬਹੁਤ ਜ਼ਿਆਦਾ ਘਟ ਚੁੱਕੀ ਹੈ। ਪੋਲਿਊਸ਼ਨ ਲੈਵਲ ਘਟਣ ਦੇ ਨਾਲ ਅਫਕੋਰਸ ਇਨਵਾਇਰਮੈਂਟ ਦੁਬਾਰਾ ਸਾਫ਼ ਹੋਣਾ ਸਟਾਰਟ ਹੋ ਚੁੱਕਾ ਹੈ। ਹੁਣ ਤੁਹਾਡੇ ਸਾਹਮਣੇ ਵੀ ਇੱਕ ਐਗਜ਼ਾਮਪਲ ਹੈ ਬਹੁਤ ਵੱਡੀ, ozone layer and how it is depleted. Ozone O3 is a molecule formed by the three atoms of the oxygen, while O2 is which is normally referred to as a oxygen. ਹੁਣ ਧਿਆਨ ਰੱਖਿਓ, ਓਜ਼ੋਨ ਦਾ ਫਾਰਮੂਲਾ ਕੀ ਹੁੰਦਾ, O3 ਆਪਣੇ ਕੋਲ। ਜਦੋਂ ਤਿੰਨ ਮੋਲੀਕਿਊਲ ਆਕਸੀਜਨ ਦੇ ਆਪਸ ਦੇ ਵਿੱਚ ਕੰਬਾਈਨ ਕਰਦੇ, ਉੱਥੇ ਆਪਣੇ ਤੋਂ ਓਜ਼ੋਨ ਬਣਦੀ ਪਈ। ਬਟ ਜਿੱਥੇ ਦੋ ਮੋਲੀਕਿਊਲਸ ਆਕਸੀਜਨ ਦੇ ਕੰਬਾਈਨ ਕਰਦੇ, ਉਹ ਆਕਸੀਜਨ ਬਣਦੀ। ਆਕਸੀਜਨ ਉਹੀ ਹੈ ਜਿਹੜੀ ਆਪਾਂ ਅੰਦਰ ਸਾਹ ਲੈਣ ਲਈ ਯੂਜ਼ ਕਰਦੇ ਪਏ। ਇਜ਼ ਐਸੈਂਸ਼ੀਅਲ ਫॉर ਦੀ ਆਲ ਐਰੋਬਿਕ ਫਾਰਮਸ ਆਫ ਲਾਈਫ। ਓਜ਼ੋਨ ਇਜ਼ ਡੈਡਲੀ ਪੋਇਜ਼ਨ, ਠੀਕ ਹੈ। ਓਜ਼ੋਨ ਜਿਹੜੀ ਹੁੰਦੀ ਹੈ ਪੋਇਜ਼ਨ ਹੁੰਦੀ ਹੈ, ਇਹ ਵੀ ਗੱਲ ਯਾਦ ਰੱਖਿਓ। However, at a higher levels of the atmosphere, ozone performs a essential function. ਪਰ ਜਦੋਂ ਇਹ ਆਪਣੇ ਐਟਮੋਸਫੇਅਰ ਦੇ ਸਭ ਤੋਂ ਉੱਪਰ ਵਾਲੀ ਲੇਅਰ ਦੇ ਵਿੱਚ ਚਲੇ ਜਾਂਦੀ ਤੇ ਬਹੁਤ ਮੇਜਰ ਰੋਲ ਪਲੇ ਕਰਦੀ ਪਈ ਉੱਤੇ। ਇਟ ਸ਼ੀਲਡਸ ਦਾ ਸਰਫੇਸ ਆਫ ਦੀ ਅਰਥ ਫਰੋਮ ਦੀ ਯੂਵੀ ਅਲਟਰਾ ਵਾਇਲਟ ਰੇਡੀਏਸ਼ਨ ਫਰੋਮ ਦੀ ਸਨ। ਜਿਹੜੀ ਸਨ ਦੀ ਵਿੱਚੋਂ ਲਾਈਟ ਹੁੰਦੀ ਪਈ ਹੈ, ਠੀਕ ਹੈ, ਉਹ ਬਹੁਤ ਹੀ ਜ਼ਿਆਦਾ ਸਨਲਾਈਟ ਹੁੰਦੀ ਹੈ। ਮਤਲਬ ਉਹਦੇ ਵਿੱਚ ਯੂਵੀ ਰੇਜ਼ ਵੀ ਇੱਦਾਂ ਦੀਆਂ ਹੁੰਦੀਆਂ ਆ ਜਿਹੜੀਆਂ ਆਪਣੇ ਸਕਿਨ ਨੂੰ ਡੈਮੇਜ ਕਰ ਸਕਦੀਆਂ ਜਾਂ ਸਕਿਨ ਨੂੰ ਖਰਾਬ ਕਰ ਸਕਦੀਆਂ, ਠੀਕ ਹੈ। ਉਸ ਲੇਅਰ ਨੂੰ ਇਹ ਓਜ਼ੋਨ ਲੇਅਰ ਉਹਨੂੰ ਬਚਾ ਕੇ ਜਾਂ ਆਪਣੇ ਆਪਣੇ ਮਤਲਬ ਉਹਨੂੰ ਫਾਲ ਬੈਕ ਧਰਤੀ ਦੇ ਅੰਦਰ ਆਉਣ ਹੀ ਨਹੀਂ ਦਿੰਦੀ। ਓਜ਼ੋਨ ਲੇਅਰ ਆਪਣੀ ਅਰਥ ਦੇ ਆਲੇ ਦੁਆਲੇ ਇੱਕ ਸ਼ੀਲਡ ਹੈ ਜਿਹੜੀ ਉਹਨੂੰ ਅੰਦਰ ਆਉਣ ਹੀ ਨਹੀਂ ਦਿੰਦੀ। ਉਹਦੇ ਨਾਲ ਕੀ ਹੁੰਦਾ, ਸਿੰਪਲੀ ਜਿਹੜੀ ਸਨਲਾਈਟ ਹੈ ਉਹ ਉਨੀ ਹੀ ਆਉਂਦੀ ਜਿੰਨੀ ਆਪਾਂ ਨੂੰ ਲੋੜ ਹੈ। ਚਲੋ ਦੈਟਸ ਇਨਫ ਫॉर ਟੁਡੇ, ਬਾਕੀ ਆਪਾਂ ਨੈਕਸਟ ਟਾਈਮ ਕੰਟੀਨਿਊ ਕਰਾਂਗੇ।